हाँ जी गाइस, किदा की हाल चाल, स्वागत है तुहाडे अपने YouTube चैनल पर जिहदा नाम है डिसाइड व्लॉग। तो अज दे व्लॉग आप पार्ट टू, आप सलेंसर चेंज किया था स्पलेंडर का। हाँ तुम देख सकते हो जिदा कि बहुत कमेंट आ रहे थे पार्ट टू लैके आओ। तो अपनी ये पुरानी वाली बाइक का आप कुछ रीजन आल करती सी, हूँ ये मेरे वाली बाइक है, इन आप हौली हौली मोडिफाई करा। फिलहाल आप एग्जॉस्ट ही पवाया कला, हाँ बैंड पाइप पवाई है बस, तो आ थोड़े बहुत मगर वो कैरियर कूलर लाया। ये देख सकते जी जिदा हजे तो कुछ होर नहीं लगा, कोई कुछ नहीं आ, ये थोड़ी जी हौली हौली आप मोडिफाई करा। हाँ जी दसो पुरानी बाइक का की सीन है। अगले क्लिप्स पुरानी बाइक ते टायर पंच लाण हो गए थे, ते एक दो बारी बाउंड होने तो बची गया, फिर इस करके आई टाइम से ही कटता उन्होंने, पर करना फिर मॉडिफाई करांगे। पर एयर की जेडी आप मॉडिफाई करांगे ना थोड़ी नॉर्मल जी करांगे ना, पिछली बार बहुत गंद पै गया है यार। पिछली बार पता की है, ये इथे लाइटां उथे लाइटां अंदर बाहर एयर की आप करांगे थोड़ी, इंदा भी खलारा बहुत ही गाते, एयर की पूरी साफ सुथरी वायरिंग वगैरह उच्च ज्यादा मतलब साफ सुथरी नहीं है। तो कोई नहीं, एयर की आप मॉडिफिकेशन करांगे थोड़ी नॉर्मल जी करांगे। तो अगे आप कुछ क्लिप्स ऐड कर रहे हैं, तो वो तुम देखो, तो पब्लिक रिएक्शन आए नाल कॉलेज रिएक्शन किए, कॉलेज गए थे, तो तुम पहला वो क्लिपा देखो। हाँ जी गाइस, कि हूँ आप चले हैं कॉलेज रिएक्शन लैन, आ एग्जॉस्ट पवाया, चलो चलते हैं रिएक्शन लेने लोगों के नाल कॉलेज के। कुलचा खा के फिर आप अपने सिलेंसर बारे दस दें सारे प्रमोशन कर दे पिछे क्लिप्स देख आए होने, पब्लिक रिएक्शन तो देखे होने किन्ने वधिया आंदे पब्लिक रिएक्शन, पर ये आ कि आपां जिद्दां समझ लो अज व्लॉग बनाउने आ ते एक दो दिन तक उतार देना, क्योंकि गाइज इहदी आवाज बहुत ज्यादा लाउड आ ते चलान चलून वीर दा भी थोड़ा डर हुंदा वा, ता करके आपां एक दो दिन तक ला दईदा वा, क्योंकि पा जदों मतलब कि दिल करे उदों पा दईदा फिर ला दईदा, ता करके जे किसी ने लाना वा ते बस एक अद्धा दिन लाओ ते चलान तो बच के रहो। हाँ जी ज्यादा टाइम नहीं है कटदा, इंजन ते भी जोर पऊगा। हाँ जी हाँ जी, ते बाकी इदा वा कि सारे का धन्यवाद, 1K सबसक्राइबर कंप्लीट कराते ने,
बहुत बहुत धन्यवाद बहुत धन्यवाद करिए। थैंक यू गाइस सारे का हाथ जोड़ के थैंक यू है। ਅਸੀਂ ਤਾਂ ਸੋਚਿਆ ਨਹੀਂ ਕਦੀ ਵੰਨ ਕੇ ਤੇ ਬਹੁਤ ਦੂਰ ਦੀ ਗੱਲ ਆ ਆਪਾਂ ਤੇ ਇਹੀ ਸੋਚਿਆ ਸੀ ਸਾਡੇ 500 ਵੀ 500 ਵੀ ਦੂਰ ਆ ਬਹੁਤ ਜ਼ਿਆਦਾ ਦੂਰ ਆ 500 ਵੀ ਆਪਾਂ ਤੇ ਉਦਾਂ ਹੀ ਬਸ ਵਲੌਗ ਪਾਉਣੇ ਸਟਾਰਟ ਕੀਤੇ ਸੀਗੇ 20-30 ਸਬਸਕ੍ਰਾਈਬਰ ਤੋਂ ਸ਼ੁਰੂ ਕੀਤਾ ਸੀ ਤੇ ਵੰਨ ਕੇ ਤੱਕ ਤੁਸੀਂ ਆਪ ਹੀ ਲੈ ਕੇ ਆਏ ਹੋ ਹਾਂਜੀ ਤੇ ਜੇ ਤੁਹਾਨੂੰ ਲੱਗਦਾ ਅਸੀਂ ਹੋਰ ਕਰ ਸਕਦੇ ਹਾਂ ਤੇ ਤੁਸੀਂ ਜ਼ਰੂਰ ਸਪੋਰਟ ਕਰੋ ਹਾਂਜੀ ਤੇ ਬਾਕੀ ਆਪਾਂ ਜਿੱਦਾਂ ਕਿ ਸ਼ੋਰਟਸ 'ਚ ਵੀ ਪਾਈ ਕਿ ਵੰਨ ਕੇ ਆਪਾਂ ਗਿਵਵੇ ਕਰਾਂਗੇ ਬਾਅਦ ਤੁਸੀਂ ਵੱਧ ਤੋਂ ਵੱਧ ਥੱਲੇ ਵਧੀਆ ਕਮੈਂਟ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਗਿਵਵੇ ਵੀ ਅਸੀਂ ਇੱਦਾਂ ਦਾ ਹੀ ਕੋਈ ਸਪਰੈਂਡਰ ਦੇ ਰਿਲੇਟਡ ਜਾਂ ਕੋਈ ਬਾਈਕ ਦੇ ਰਿਲੇਟਡ ਹੀ ਕਰਾਂਗੇ ਜਿੱਦਾਂ ਲਾਈਟ ਗਿਵਵੇ ਕਰ ਦਾਂਗੇ ਜਾਂ ਕੋਈ ਪਾਰਟ ਹਾਂਜੀ ਜਿੱਦਾਂ ਕੋਈ ਰੂਟਸ ਗਿਫਟ ਕਰਤੇ ਜਾਂ ਸਲੰਸਰ ਜਾਂ ਕੋਈ ਐਸੀ ਪ੍ਰੋਜੈਕਟਰ ਦਾ ਐਗਜ਼ੌਸਟ ਹੋ ਗਿਆ ਜਿੱਦਾਂ ਇੱਦਾਂ ਕਰਕੇ ਬਾਕੀ ਹੌਲੀ ਹੌਲੀ ਆਪਾਂ ਇਹਨੂੰ ਮੋਡੀਫਾਈ ਕਰਾਂਗੇ ਹੁਣ ਜਿੱਦਾਂ ਇਹਦਾ ਸੈਂਸਰ ਪਾਇਆ ਫਿਰ ਆਪਾਂ ਇਹਦੇ ਵੀਲ ਪਵਾਵਾਂਗੇ ਫਿਰ ਮਗਰਾਟ ਫਿਰ ਹੌਲੀ ਹੌਲੀ ਇਹਦੀ ਆ ਅੱਗੇ ਪ੍ਰੋਜੈਕਟਰ ਪਵਾ ਦਾਂਗੇ ਫਿਰ ਇੱਦਾਂ ਹੌਲੀ ਹੌਲੀ ਤੁਸੀਂ ਆਪਣਾ ਬਸ ਪਿਆਰ ਵਿਖਾਉਂਦੇ ਰਹੋ ਤੇ ਇਹਨੂੰ ਵੀ ਆਪਾਂ ਬਸ ਮੋਡੀਫਾਈ ਕਰ ਦੇਣਾ ਪਰ ਇਹ ਆ ਕਿ ਉਹਦੇ ਵਾਂਗੂ ਇੰਨਾ ਨਹੀਂ ਕਰਾਂਗੇ ਥੋੜ੍ਹਾ ਨੋਰਮਲ ਟਾਈਪ ਹੀ ਕਰਾਂਗੇ ਕਿਉਂ ਜ਼ਿਆਦਾ ਖਲਾਰਾ ਨਹੀਂ ਪਾਉਣਾ ਤੇ ਬਾਕੀ ਤੁਸੀਂ ਪਿਛਲੇ ਵਲੌਗ 'ਚ ਬਹੁਤ ਜ਼ਿਆਦਾ ਪਿਆਰ ਦਿੱਤਾ ਉਹਦੇ ਲਈ ਵੀ ਤੁਹਾਨੂੰ ਲਈ ਧੰਨਵਾਦ ਹੀ ਆ ਧੰਨਵਾਦ ਹੀ ਕਹਿ ਸਕਦੇ ਆ ਹੋਰ ਤੇ ਆ ਦੇਖ ਸਕਦੇ ਬਾਕੀ ਇਹ 2018 ਮਾਡਲ ਹੈਗਾ ਤੇ ਸਾਊਂਡ ਤੇ ਬਹੁਤ ਜ਼ਿਆਦਾ ਪਿੱਛੇ ਤੁਸੀਂ ਚੈੱਕ ਕਰ ਹੀ ਲਈਆਂ ਹੋਣੀਆਂ ਕਲਿਪਸ ਹਾਂ ਦੇਖੋ ਜਿੱਦਾਂ ਕਿ ਪਿਛਲੇ ਵਲੌਗ 'ਚ ਬਹੁਤ ਜ਼ਿਆਦਾ ਕਮੈਂਟ ਆਏ ਸੀ ਕਿ ਵੀਰ ਜੀ ਇਹਦਾ ਪ੍ਰਾਈਸ ਦੱਸੋ ਇਹ ਸਲੰਸਰ ਕਿਹੜਾ ਵਾ ਕੀ ਹਿਸਾਬ ਕਿਤਾਬ ਆ ਕਿੰਨੇ ਦਾ ਵਾ ਤੇ ਕੀ ਕਹਿੰਦੇ ਇਹਨੂੰ ਇਹਦਾ ਸਲੰਸਰ ਦਾ ਨੇਮ ਕੀ ਆ ਬਾਈ ਜੀ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਇਹ ਕਸਟਮ ਆਪਾਂ ਬਣਵਾਇਆ ਹੋਇਆ ਸਲੰਸਰ ਇਹ ਸਿੰਪਲ ਪਾਈਪ ਲੈ ਕੇ ਸਟੀਲ ਦੀ ਅਤੇ ਉਹਨੂੰ ਆਪਾਂ ਬੈਂਡ ਖਰੀਦਿਆ ਸੀ ਇੱਕ ਉਹ ਵੀ ਪੁਰਾਣੇ ਮੋਟਰਸਾਈਕਲ ਦਾ ਬ੍ਰੈਂਡ ਖਰੀਦ ਕੇ ਅਤੇ ਆ ਪਾਈਪ ਵੈਲਡ ਕਰਾਤੀ ਬਸ ਹੋਰ ਕੁਝ ਨਹੀਂ ਕਰਾਇਆ ਅਤੇ ਸਾਡੇ ਫਰੈਂਡ ਦਾ ਸਲੰਸਰ ਹੈ ਘੱਟੋ ਘੱਟ ਵੀ ਤਾਂ ਕਿੰਨੇ ਕੁ ਦਾ ਸੀਗਾ ਬਣਿਆ ਇਹ 300-400 ਦਾ ਖਰਚਾ ਆਉਣਾ ਉਸ ਤੋਂ ਵੱਧ ਹਾਂਜੀ ਉਹ ਇਸ ਤੋਂ ਵੱਧ ਨਹੀਂ ਆਉਣਾ ਇੰਨੇ ਕੁ ਦਾ ਹੀ ਖਰਚਾ ਆਉਣਾ ਵਾ ਬਾਕੀ ਥੱਲੇ ਬਹੁਤ ਵੀਰਾਂ ਦੇ ਪਿਛਲੇ ਵਲੌਗ 'ਚ ਕਮੈਂਟ ਆਈ ਬਾਈ ਨਾਮ ਦੱਸੋ ਨਾਮ ਦੱਸੋ ਮੈਂ ਉਦੋਂ ਵੀ ਇੱਕ ਦੋ ਜਣਿਆਂ ਨੂੰ ਰਿਪਲਾਈ ਕੀਤਾ ਸੀਗਾ ਕਿ ਬ੍ਰੋ ਇਹ ਕਸਟਮ ਆ ਸਲੰਸਰ ਇਹ ਆਪ ਬਣਵਾਇਆ ਇਹਦਾ ਕੋਈ ਨਾਮ ਨੂਮ ਨਹੀਂ ਹੈਗਾ ਬਸ ਸਿੰਪਲ ਰੋਡ ਹੀ ਲਵਾਈ ਆਪਾਂ ਹੋਰ ਕੁਝ ਨਹੀਂ ਕਰਾਇਆ ਰੋਡ ਲਵਾ ਕੇ ਬੈਂਡ ਪਵਾ ਕੇ ਬਸ ਅਤੇ ਬਾਕੀ ਬਸ ਇੰਨਾ ਕੀ ਸੀਗਾ ਕਿ ਸਾਰੇ ਵਲੌਗ ਬਾਈ ਜੀ ਕਹਿੰਦੇ ਸੀ ਕਿ ਬਾਈ ਪਾਰਟ 2 ਪਾਓ ਕਿ ਆਪਾਂ ਇਹਦਾ ਨਾਮ ਦੱਸੋ ਇਹਦਾ ਸਲੰਸਰ ਦਾ ਕੀ ਆ ਕਿੰਨੇ ਦਾ ਵਾ ਹੁਣ ਆਪਾਂ ਸਾਰੇ ਡਾਊਟ ਕਲੀਅਰ ਕਰਤੇ ਆ ਕੀ ਹਿਸਾਬ ਕਿਤਾਬ ਇਹ ਸਲੰਸਰ ਦਾ ਅਤੇ ਹੌਲੀ ਹੌਲੀ ਬਾਕੀ ਇਹਦੀਆਂ ਮੋਡੀਫਿਕੇਸ਼ਨ ਆਉਣਗੀਆਂ ਅਤੇ ਬਸ ਅੱਜ ਦਾ ਵਲੌਗ ਸੀਗਾ ਇੰਨਾ ਕੁ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਲਾਈਕ ਕਰ ਦਿਓ ਕਮੈਂਟ ਕਰ ਦਿਓ ਵਧੀਆ ਵਧੀਆ ਅਤੇ ਆਪਣਾ ਇਹ ਵੀਰ ਦਾ ਚੈਨਲ ਥੱਲੇ ਕਨਿਸ਼ਟ ਬੀਬੀ ਦੋ ਦੋ ਡੈਸਕ੍ਰਿਪਸ਼ਨ 'ਚ ਵੀ ਲਿੰਕ ਮਿਲ ਜਾਏਗਾ ਅਤੇ ਜਾ ਕੇ ਜਲਦੀ ਜਲਦੀ ਵੰਨ ਕੇ ਕੰਪਲੀਟ ਕਰੋ ਇਹ ਵੀ ਵੀਰ ਦੇ ਇੱਧਰੋਂ ਵੀ ਗਿਵਵੇ ਆਊਗਾ ਅਤੇ ਜੇ ਇੱਧਰ ਵੀ ਤੁਸੀਂ ਜਲਦੀ ਜਲਦੀ ਵੰਨ ਕੇ ਕੰਪਲੀਟ ਕਰਤੇ ਫਿਰ 2 ਗਿਵਵੇ ਕਰਾਂਗੇ ਇਕੱਠੇ ਅਤੇ ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਵੀ ਵੰਨ ਕੇ ਕੰਪਲੀਟ ਕਰਤੇ ਥੈਂਕਸ ਗਾਈ ਚਲੋ ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਵਲੌਗ 'ਚ ਠੀਕ ਆ ਸਾਰਾ ਖਰਚਾ ਅੱਜ ਦਾ ਇਹ ਸਾਜੀ ਕਰ ਬਜਟ ਪਲੈਨਰ ਵਿਖਾਓ ਸਾਰੇ ਕਮੇਟੀ ਚੁੱਕੀ ਆ ਇਹ ਪਿੰਡੂ ਜੀ ਨੇ ਤੇ ਅੱਜ ਸਾਨੂੰ ਕਮਾ ਲੱਗੇ ਜਾਂ ਵੇਖ ਲਓ ਪਿੰਡੂ ਜੀ ਨੇ 10,000 ਘਾਟੇ ਤੇ ਕਮੇਟੀ ਚੱਕੀ ਸੀ ਅੱਜ ਕੁਲਚੇ ਕਮਾਉਣ ਆਏ ਨੇ